ਔਰ ਅਬੋਹਰ ਤੋਂ ਜਿਨ੍ਹਾਂ ਦੇ ਨੇਤਰਤਵ 'ਚ ਮੈਂ ਰਾਜਨੀਤੀ ਦੇ ਥੜਾਅ ਦੇ ਵਿੱਚ ਸ਼ੁਰੂ ਹੋਇਆ, ਇੱਥੇ ਸਾਡੇ ਇਸ ਜ਼ਿਲ੍ਹਾ ਦੇ ਪ੍ਰਧਾਨ ਵਿਸ਼ਨੂੰ ਡੇਲੋ ਜੀ, ਫਾਜ਼ਿਲ ਕਾ ਆਪ ਸਭ ਦਾ ਪਿਆਰ ਕਮਾਉਂਦੇ ਹੋਏ ਪੰਜਾਬੀਆਂ ਦਾ ਅੱਜ ਆਪ ਦੇ ਨਗਰ ਵਿਖੇ ਅਬੋਹਰ ਵਿਖੇ ਪਹੁੰਚੀ ਹੈ। ਨਾਲ ਦੇ ਨਾਲ ਵਿਜੇ ਸਾਪਲਾ ਜੀ ਵੱਡੇ ਵੱਡੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਵੀ ਰੱਖ ਰਹੇ ਨੇ, ਔਰ ਇਸ ਗੱਲ ਦੀ ਮੈਂ ਆਪ ਸਭ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ। ਔਰ ਅੱਜ ਇਹ ਜਿਹੜਾ ਪ੍ਰੋਜੈਕਟ ਅਸੀਂ ਇੱਥੇ ਸ਼ੁਰੂ ਕੀਤਾ ਹੈ, ਇਹ ਵਾਟਰ ਐਂਡ ਸੀਵਰੇਜ ਬੋਰਡ ਦਾ ਜਿਹੜਾ ਲਗਭਗ ਸੀਵਰੇਜ ਸਿਸਟਮ ਨੂੰ ਪਾਉਣ ਦੇ ਲਈ ਲਗਭਗ 119 ਕਰੋੜ ਰੁਪਏ ਦਾ, 120 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ। 120 ਕਰੋੜ ਰੁਪਏ ਦੀ ਲਾਗਤ ਨਾਲ ਇਸ ਪੂਰੇ ਏਰੀਏ ਦੇ ਵਿੱਚ ਇਹ ਸੀਵਰੇਜ ਸਿਸਟਮ ਪਏਗਾ। ਔਰ ਇੰਨਾ ਹੀ ਨਹੀਂ, ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਸੀਵਰੇਜ ਤਾਂ ਪੈ ਜਾਂਦਾ, ਸਾਰਾ ਕੁਛ ਸਿਸਟਮ ਬਣ ਜਾਂਦਾ, ਪਰ ਉਹਦਾ ਰੱਖ ਰਖਾਵ ਨਹੀਂ ਹੁੰਦਾ। ਇਸ ਕਰਕੇ ਇਸ ਦੇ 10 ਸਾਲ ਤੱਕ ਆਉਣ ਵਾਲੇ 10 ਸਾਲ ਤੱਕ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਉਹਦੇ ਰੱਖ ਰਖਾਵ ਦੇ ਲਈ, ਉਹਦੇ ਮੈਂਟੇਨੈਂਸ ਦੇ ਲਈ ਵੀ 44.5 ਕਰੋੜ ਰੁਪਏ ਲਗਭਗ ਪੂਰਾ 164 ਕਰੋੜ ਰੁਪਏ ਦੀ ਲਾਗਤ ਨਾਲ ਇਹ ਵੀ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਇੱਥੇ ਦਾ ਵਾਟਰ ਸਪਲਾਈ ਸਿਸਟਮ ਵੀ ਠੀਕ ਹੋ ਜਾਏ, ਸਾਰਿਆਂ ਨੂੰ ਪੀਣ ਵਾਲਾ ਸਵੱਛ ਪਾਣੀ ਵੀ ਮਿਲੇ। ਔਰ ਇਹਦੇ ਲਈ ਵੀ 27 ਕਰੋੜ ਰੁਪਏ ਦੀ ਲਾਗਤ ਨਾਲ ਇੱਥੇ ਪੀਣ ਵਾਲੇ ਪਾਣੀ ਵੀ ਮਿਲੇ। ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਅਸੀਂ ਵਿਕਾਸ ਦੀ ਲਹਿਰ ਦੀ ਗੱਲ ਕਰਦੇ ਹਾਂ, ਕਿ ਚਾਹੇ ਉਹ ਸੂਬਾ ਸਰਕਾਰ ਵੱਲੋਂ ਹੋਵੇ ਚਾਹੇ ਉਹ ਕੇਂਦਰ ਸਰਕਾਰ ਵੱਲੋਂ ਹੋਵੇ, ਤੇ ਵਿਕਾਸ ਦੇ ਪੱਖੋਂ ਅਸੀਂ ਕੋਈ ਕਮੀ ਨਹੀਂ ਰਹਿਣ ਦਿੰਦੇ। ਚਾਹੇ ਤੁਹਾਡੇ ਲਈ ਤੁਹਾਡੇ ਕੋਲ ਅੱਛੇ ਅਫਸਰ ਨੇ, ਔਰ ਅੱਛੇ ਅਫਸਰਾਂ ਦਾ ਸਦਕਾ ਹੀ ਤੁਹਾਡਾ ਜਿਹੜਾ ਕੰਮ ਅੱਗੇ ਵੱਧ ਰਿਹਾ। ਸੋ ਮੈਂ ਜਿੱਥੇ ਤੁਹਾਨੂੰ ਅਸੀਂ ਵਿਕਾਸ ਦੀ ਗੱਲ ਕਰਦੇ ਹਾਂ, ਉੱਥੇ ਨਾਲ ਨਾਲ ਅਪੀਲ ਵੀ ਕਰਦੇ ਹਾਂ ਕਿ ਜਿਹੜਾ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਵਿਕਾਸ ਦੀ ਲਹਿਰ ਚਲਾਈ ਹੈ, ਉਸ ਵਿਕਾਸ ਦੀ ਲਹਿਰ ਨੂੰ ਜਿਹੜੀ ਅੱਗੇ ਵਧਾਉਣਾ, ਉਹਨੂੰ ਨਿਰੰਤਰ ਚੱਲਦੀ ਰਹੇ, ਇਹਦੇ ਲਈ ਤੁਹਾਡਾ ਸਹਿਯੋਗ ਦੀ ਲੋੜ ਹੈ। ਅੱਜ ਅਸੀਂ ਕਹੀਏ ਕਿ ਨਰਿੰਦਰ ਮੋਦੀ ਜੀ ਦੀ ਨੀਤੀਆਂ ਪੂਰੇ ਦੁਨੀਆ ਦੇ ਵਿੱਚ ਲੋਕਾਂ ਨੇ ਸਰਾਈਆਂ ਜਾ ਰਹੀਆਂ। ਕਦੀ ਇੱਕ ਸਮਾਂ ਹੁੰਦਾ ਸੀ ਅਸੀਂ ਚੋਣਾਂ ਦੇ ਵਿੱਚ ਖੜ੍ਹੇ ਹੁੰਦੇ ਸੀ ਅਤੇ ਨੇਤਾ ਆਣ ਕੇ ਭਾਸ਼ਣ ਕਰਦਾ ਸੀ ਕਿ ਅਸੀਂ ਜੇ ਜਿੱਤ ਗਏ ਤਾਂ ਅਮੈਰੀਕਾ ਵਾਂਗ ਬਣਾ ਦਿਆਂਗੇ, ਜਿਸ ਤਰ੍ਹਾਂ ਅਮੈਰੀਕਾ ਦੇ ਲੋਕ ਕੰਮ ਕਰਦੇ ਆ ਉਸ ਤਰ੍ਹਾਂ ਕੰਮ ਕਰਨਗੇ। ਪਰ ਅੱਜ ਨਰਿੰਦਰ ਮੋਦੀ ਜੀ ਦੇ ਸਦਕੇ ਅੱਜ ਅਮੈਰੀਕਾ ਦਾ ਰਾਸ਼ਟਰਪਤੀ ਜਿਹੜਾ ਟਰੰਪ, ਉਹ ਜਦੋਂ ਆਪਣਾ ਚੋਣਾਂ ਲੜ ਰਿਹਾ ਸੀ ਅਤੇ ਉਹਨੇ ਆਪਣੇ ਚੋਣਾਂ 'ਚ ਘੋਸ਼ਣਾ ਕੀਤੀ ਕਿ ਜੇ ਮੈਂ ਜਿੱਤ ਗਿਆ, ਜਿਸ ਤਰ੍ਹਾਂ ਹਿੰਦੁਸਤਾਨ 'ਚ ਨਰਿੰਦਰ ਮੋਦੀ ਕੰਮ ਕਰ ਰਿਹਾ ਉਸ ਤਰ੍ਹਾਂ ਮੈਂ ਕਰਾਂਗਾ। ਆਪ ਅੱਜ ਜਿਹਨਾਂ ਦੀ ਅਸੀਂ ਮਿਸਾਲ ਦਿੰਦੇ ਸੀ, ਅੱਜ ਉਹ ਸਾਡੇ ਹਿੰਦੁਸਤਾਨ ਦੀਆਂ ਮਿਸਾਲਾਂ ਦੇਣ ਲੱਗ ਪਏ, ਔਰ ਜਿੱਥੇ ਇਸ ਨਾਲ ਸਾਡੇ ਦੇਸ਼ ਦਾ ਮਾਣ ਵੀ ਵੱਧਦਾ ਹੈ ਔਰ ਸਾਡੀ ਵੀ ਛਾਤੀ ਚੌੜੀ ਹੁੰਦੀ ਹੈ। ਸੋ ਇਹ ਮਾਣ ਸਾਡਾ ਬਣਿਆ ਰਹੇ, ਇਸ ਮਾਣ ਨੂੰ ਬਣਾਉਣ ਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ, ਤਾਂ ਕਿ ਅਸੀਂ ਆਉਣ ਵਾਲੇ 2017 ਦੇ ਵਿੱਚ ਤੀਸਰੀ ਵਾਰ ਲਗਾਤਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਬਣਾ ਕੇ ਅਸੀਂ ਇਸ ਵਿਕਾਸ ਦੀ ਲਹਿਰ ਨੂੰ ਨਿਰੰਤਰ ਜਾਰੀ ਰੱਖੀਏ।